ਸਬਸਕ੍ਰਾਈਬ ਕਰੋ ਚੈਨਲ ਨੂੰ ਅਤੇ ਹਰ ਅਪਡੇਟ ਪਹਿਲਾਂ ਪ੍ਰਾਪਤ ਕਰੋ ਜੀ। ਪਹੁੰਚ ਗਏ ਹਾਂ ਜੀ ਜਨਮ ਅਸਥਾਨ ਦੀ ਨਨਕਾਣਾ ਸਾਹਿਬ। ਦਰਸ਼ਨ ਕਰੋ ਜੀ ਗੁਰਦੁਆਰਾ ਨਨਕਾਣਾ ਸਾਹਿਬ ਪਾਕਿਸਤਾਨ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਅਸਥਾਨ। ਧੰਨ ਧੰਨ ਗੁਰੂ ਨਾਨਕ ਦੇਵ ਜੀ। ਇਹਨਾਂ ਨੂੰ ਐਵੇਂ ਨਹੀਂ ਜਗਤ ਗੁਰੂ ਕਿਹਾ ਗਿਆ ਜਿਨ੍ਹਾਂ ਨੂੰ ਸਾਰੀ ਲੋਕਾਈ ਨਤਮਸਤਕ ਹੁੰਦੀ ਹੈ ਇਸ ਜਗ੍ਹਾ ਦੇ ਉੱਤੇ। ਇਹ ਹੈ ਜੀ ਉਹ ਪਵਿੱਤਰ ਸਥਾਨ ਜਿੱਥੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਨਮ ਹੋਇਆ ਸੀ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛੱਪੇ ਅੰਧੇਰ ਪਲੋਆ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾ ਸੋਆ। ਗੁਰੂ ਖਾਲਸਾ ਸਾਧ ਸਿੰਘ ਜੀ, ਵੱਡੇ ਭਾਗਾਂ ਵਾਲੇ ਹੋ ਜੋ ਤੁਸੀਂ ਸ਼੍ਰੀ ਗੁਰੂ ਨਾਨਕ ਜੀ ਮਹਾਰਾਜ ਦੇ ਪ੍ਰਕਾਸ਼ ਅਸਥਾਨ ਦੇ ਦਰਸ਼ਨ ਦੀਦਾਰ ਕਰ ਰਹੇ ਹੋ। ਇਸ ਵੇਲੇ ਜੋ ਤੁਸੀਂ ਸਾਹਮਣੇ ਅਲਮਾਰੀ ਦੇ ਵਿੱਚ ਉਹ ਦੇਖ ਰਹੇ ਹੋ ਨਿਸ਼ਾਨ, ਇਹ 1921 ਸਾਕਾ ਨਨਕਾਣਾ ਸਾਹਿਬ ਦੇ ਗੋਲੀਆਂ ਦੇ ਨਿਸ਼ਾਨ ਨੇ। ਚਾਰ ਅਲਮਾਰੀ ਦੇ ਅੰਦਰ ਨੇ ਔਰ ਦੋ ਅਲਮਾਰੀ ਦੇ ਥੱਲੇ ਨੇ।
और एक साइड से दूसरी साइड से एक सत निशान ने जो 1921 के साका वापरिया तो महंता ने गुरु के संघा के गोलियां चलाइया ये उसी तरह पंथ कौम ने संभाल के रखे ने और इतिहास के भी है दर्ज है कि एक जो गोलियां चलाइया सी महाराज सूर के भी लगियां और महाराज सूर का इस वेले जो है वह हरिमंदर साहब जो है म्यूजियम के है और सुन चाहे पिछले दिन कि उन्होंने सेवा हो रही हूँ दोबारा उन्होंने जी है सेवा की जा रही है और ये गोलियां निशान जो सू याद कराते हैं कि गुरसिख अपने गुरुतामा की जड़ी है वो सानू शौकत वास्ते पवित्रता वास्ते हमेशा तत्पर रहिंदा और सिंघां ने अपनी जाना वार के इस गुरुद्वारे की जी है आज़ादी ली और दूसरी साइड से होर बाकी निशान ने शहीदां सिंघां दे भाई लक्ष्मण सिंह का शहीदी जंड है और नाल दूसरी साइड नाल ही जिहड़ा है बाकी सिंह जो अस्कार संस्कार स्थान है वह भी नाल ही है सो भी अपने दर्शन कराने कि जदों 20 फरवरी नूं ये लगभग भी 200 सिंघां दा जत्था इत्थे दाखल होया ते भाई लक्ष्मण सिंह धारोवाल इस दे नाल कोई करीबन 40 किलोमीटर दे फासले ते पिंड है ते महंता ने पहले सारी व्योंदबंदी की गई सी भाई साहब सारा जानते ने उन्होंने बयान किया कई बार तो फिर इस जंड दे नाल जिहड़ा तुसीं देख रहे हो इस वेले जी भाई साहब जी वेखो सड़े दे निशान हुण वी सारी तरह कायम ने आ बाकी छाल आ जाती पर इतने छाल नहीं आती तो इतने उन्होंने ना भाई साहब जी ने भाई लक्ष्मण सिंह धारोवाल जी उनका पुट्ठा बन के उन्होंने जिंदे साड़ के शहीद किया तो बाकी जेडे गुरद्वारा साहब के अंदर जेडे सिंह सी इन्हों भाई साहब जी उन्होंने उन्होंने टुकड़े टुटे टुट करके इन्हें ना थां थां ढेरियां ला दी और उन्होंने मिट्टी का तेल पेट्रोल पा के अगर ला दी और इन्हें एक बच्चा भी सी दरबारा सिंह छोटी उम्र का वो गुरद्वारा साहब के अंदर जब दर्शन किए ना मत्था टेकया उत्थे दो अलमारियां ने उस अलमारी के बच्चा जिहड़ा ना सिंघां ने उत्थे छुपाता सी लेकिन उन जदों उन्होंने देखिया उन्होंने कहा जी मैं भी पिता जी को जाना उन्होंने पिता जी ऑलरेडी शहीद हो चुके सी वो भी फिर उस बच्चे ने भी वो जिहड़ा है महंता ने शहीद किया तो फिर जदों सिंह दाखिल होए तो उन्होंने जो सारा कुछ देखिया तो वेख्या कि फिर थां थां अड़सड़ियां लाशां हड्डियां फिर इकट्ठियां करके इस पवित्र स्थान ते ना जिते हम सोने की पालकी लगी है तो इतने हम सारे का शहीदी उन्होंने संस्कार किया गया तो सरकार जी उस वे गोरिया की सी जुड़ी सी इन्होंने मंत्रा के नाल उन्होंने झुकना पै गया जिहड़ा सिंघां का जोशो खरोश उन्हों का जज्बा देखे कि हुण तो सिंह मरण गाण ते आ गए ने तो नाल उस दिन ही फिर जिहड़ा इन्हां चाबियां जिहड़ियां सी ओह सिंघां दे हवाले कर दी गई इस तरह फिर गुरुद्वारा जिहड़ा इन्हां दा सारा जिहड़ा ओह इंतजाम जिहड़ा सी प्रबंध वो सिंघां दे हत्थ आया फिर तो ये एक साढ़े जी सा होश से एक याद ये व्यवस्था है जुड़ी हुई है भाई साहब जी शायद तुहाडे नाल शेयर की होनी है जिवें कि जो साढ़े ननकाणा साहब च बड़े व्डे व्डे गुमदाले गुरुद्वारे ने लेकिन जो 84 का होया साका होया हरिमंदर साहब का तो साढ़ा बहुत हालांकि नीवी गुंबद है उसी 84 के जोड़ा है ये गुंबद जोड़ा से जो ग्रंथी से सोधर का पाठ कर रहे हैं इस वेले सीनियर ने रिटायर हो चुके हैं ए उदो इतने थड़ा से ए तो हूँ बनया ना कोई 2 साल हो गए सिंपल थड़ा से फर अपना मार्बल लगा ठीक है इस दरखत तो उन्होंने खुद ब्लीडिंग देखी है उस साके वक्त जो इतने ब्लीडिंग हुई है सुल्तानपुर लोधी जिहड़ा बेर साहब स्थान गुरु नानक साहब का 1984 के जो दरबार साहब पर हमला होया ना तो उस समय उस दरखत के भी रथ टपद्या दास ने खुद वेखी जिते सतगुरां ने 13-13 तोले है सुल्तानपुर लोधी का पवित्र स्थान उत्थे भी उस दरखत के उस वक्त रथ चोया सी इस तरह जिहड़ा है फिर ये आज़ादी मिली इस गुरुद्वारा साहब की जिस पास पंजाबी च लिखी है फोटो बना लो वैसे पिक्चर बनी जी जरा ख्याली पिक्चर
ਚਿੱਠੀ ਆਈ ਹੈ ਪਿੱਛੋਂ, ਧਾਰਮਿਕ ਤੌਰ 'ਤੇ ਚਿੱਠੀ ਭੇਜੀ ਗਈ ਹੈ ਕਿ ਤੁਸੀਂ ਨਾ ਜਾਓ ਉੱਥੇ, ਮਹੰਤਾਂ ਦਾ ਜ਼ੀਨ ਠੀਕ ਨਹੀਂ, ਉਹਨਾਂ ਨੇ ਤਿਆਰੀ ਕੀਤੀ ਹੈ, ਨੁਕਸਾਨ ਹੋਏਗਾ। ਅਤੇ ਭਾਈ ਲਕਸ਼ਮਣ ਸਿੰਘ ਨੇ ਇਹ ਸੀ ਕਿ ਨਹੀਂ, ਅਸੀਂ ਅਰਦਾਸ ਕਰ ਚੁੱਕੇ ਹਾਂ, ਅਸੀਂ ਪਿੱਛੇ ਨਹੀਂ ਹਟਣਾ, ਜਿਹਨੇ ਪਿੱਛੇ ਹਟਣਾ ਚੱਲ ਜਾਵੇ, ਪਰ ਅਸੀਂ ਜਾਣਾ ਹੀ ਹੈ ਭਾਵੇਂ ਸਾਡੀਆਂ ਸ਼ਹੀਦੀਆਂ ਹੋ ਜਾਣ। ਉਹ ਫਿਰ ਆ ਗਏ ਸੀ। ਫਿਰ ਇਹਨਾਂ ਦੇ ਦੋ ਸਾਥੀ ਸੀ, ਭਾਈ ਵਰਿਆਮ ਸਿੰਘ, ਭਾਈ ਦਲੀਪ ਸਿੰਘ, ਇਹਨਾਂ ਦੇ ਦੋ ਸਾਥੀ ਸੀ। ਉਹ ਇਹ ਭੇਜੇ ਗਏ ਸੀ ਕਿ ਜਗ ਤੁਸੀਂ ਹਾਲਾਤ ਦੇਖੋ ਜੀ। ਅਤੇ ਇਹ ਇੱਥੇ ਇੱਕ ਕਾਰਖਾਨਾ ਸੀ, ਭਾਈ ਉੱਤਮ ਸਿੰਘ ਦਾ ਚੌਲਾਂ ਦਾ ਕਾਰਖਾਨਾ ਸੀ, ਉੱਥੇ ਉਹਨਾਂ ਨੇ ਸਟੇਅ ਕੀਤੇ। ਜਦੋਂ ਉਹਨਾਂ ਨੇ ਗੋਲੀਆਂ ਦੀਆਂ ਆਵਾਜ਼ਾਂ ਸੁਣੀਆਂ ਕਿ ਅੰਦਰ ਗੋਲੀਆਂ ਦੀਆਂ ਆਵਾਜ਼ਾਂ ਚੱਲ ਰਹੀਆਂ ਨੇ, ਜਦੋਂ ਉਹ ਅੰਦਰ ਇੱਥੇ ਦਾਖਲ ਹੋਏ ਨੇ ਅਤੇ ਉਹ ਗੇਟ ਬੰਦ ਸੀ, ਉਸ ਵੇਲੇ ਅੰਦਰ ਮਹੰਤਾਂ ਨੇ ਆਪਣਾ ਕਾਰਾ ਸ਼ੁਰੂ ਕਰ ਦਿੱਤਾ ਸੀ। ਅਤੇ ਉਹ ਮਹੰਤਾਂ ਨੇ ਫਿਰ ਉਹ ਦੋਵਾਂ ਸਿੰਘਾਂ ਨੂੰ ਫੜ ਕੇ ਨਾਲ ਹੀ ਬਾਹਰ ਜਾਈਆਂ, ਜਿੱਥੋਂ ਆਪਾਂ ਬਿਲਡਿੰਗ 'ਚੋਂ ਜਿਹੜਾ ਹੁਣ ਆਪਾਂ ਜਾਣਾ ਉਸ ਪਾਸੇ ਜਿੱਥੇ ਉੱਧਰ ਤੁਹਾਡੇ ਰੂਮ ਨੇ, ਉੱਥੇ ਉਹਨਾਂ ਦੀ ਸ਼ਹੀਦੀ ਸਥਾਨ ਬਣੇ। ਉੱਥੇ ਭੱਠੀਆਂ ਸੀ ਜਿਹੜੀ ਘੁਮਾਰਾਂ ਦੀਆਂ, ਜਿੱਥੇ ਇੱਟਾਂ ਪਕਾਈਆਂ ਜਾਂਦੀਆਂ, ਉਹ ਦੋਵਾਂ ਸਿੰਘਾਂ ਨੂੰ ਨਾ ਉਹਨਾਂ ਨੇ ਭੱਠੀ ਦੇ ਵਿੱਚ ਜਿਹੜਾ ਹੈ ਸੁੱਟ ਦਿੱਤਾ। ਭਾਈ ਦਲੀਪ ਸਿੰਘ, ਭਾਈ ਵਰਿਆਮ ਸਿੰਘ, ਉਹ ਉੱਥੇ ਉਹਨਾਂ ਨੂੰ ਜਿੰਦਾ ਸਾੜ ਕੇ ਸ਼ਹੀਦ ਕੀਤਾ ਗਿਆ। ਇਸ ਤਰ੍ਹਾਂ ਨਾ ਇਹ ਇੱਕ ਬੜਾ ਅਜ਼ੀਮ ਸ਼ਹੀਦੀ ਸਾਕਾ। ਗਲੀਆਂ ਵਾਲੇ ਨਾਲ ਟੁੱਟੀ ਤਾਂ ਨਹੀਂ, ਇਹ ਸਵਾਲ ਜ਼ਰੂਰ ਪੁੱਛਣਾ। ਟੂਟੀ ਕੰਡ ਨਹਾਰ ਪੜਨ ਵਾਲੇ ਹੋ, ਆਪਣੇ ਕੋਲੋਂ ਕਦੇ ਸਵਾਲ ਪੁੱਛਣਾ? ਪੁਰਸ਼ਾਂ ਦੀ ਸੰਗਤ ਸਦਕਾ ਇੱਕ ਖੋਜ ਕਰਨ ਦਾ ਸੁਭਾਅ ਬਣਿਆ, ਚਾਹ ਚੜ੍ਹਿਆ ਅਤੇ ਦਾਸ ਨੇ ਇੱਕ ਗੁਰੂ ਪੂਰੇ ਦੀ ਕਿਰਪਾ ਤੇ ਸਮੇਤ ਆ ਕੇ ਪੰਜਾਬੀ ਸੰਗਤ ਤੋਂ ਆਪਣਾ ਸਨਮਾਨ ਲੈਣ ਲਈ।
ਗੁਰ ਸਿੱਖਾਂ ਕੀ ਕਾਲ ਥਾਏ ਲਓ ਜੀ ਨਨਕਾਣਾ ਸਾਹਿਬ ਸ਼ਹਿਰ ਦੇ ਦਰਸ਼ਨ ਕਰ ਰਹੇ ਹਾਂ ਮਾਰਕੀਟ ਦੇ ਅਤੇ ਥ੍ਰੀ ਵੀਲਰ 'ਤੇ ਜਾ ਰਹੇ ਹਾਂ ਇਸ ਟਾਈਮ ਸ਼ੋਪਿੰਗ ਕਰਨ ਲਈ ਭਾਅ ਜੀ ਇਹ ਥ੍ਰੀ ਵੀਲਰ ਵੀ ਐਸਾ ਹੈ ਦੇਖੋ ਮੋਟਰਸਾਈਕਲ ਦੇ ਨਾਲ ਹੀ ਸਾਰਾ ਜੁੜਿਆ ਹੋਇਆ ਸੋਰੀ ਹਨੇਰਾ ਬਹੁਤ ਆ ਸਾਨੂੰ ਵੀ ਲੈ ਕੇ ਹੁਣ ਇਸ ਜਗ੍ਹਾ ਤੇ ਅਸੀਂ ਆਏ ਆ ਜੁੱਤੀ ਲੈਣ ਵਾਸਤੇ ਭਾਈ ਸਾਹਿਬ ਆਪਣੀ ਜੁੱਤੀ ਦੀ ਵੇਟ ਕਰਦੇ ਹੋਏ ਗਾਹਕ ਕਾਲੇ ਨੇ ਤੇ ਦੁਕਾਨਦਾਰ ਢਿੱਲੇ ਨੇ ਚੋਰਾਂ ਨਾਲ ਪੰਡਾਂ ਕਾਲੀਆਂ ਨੇ ਜੀ ਡਿੱਗਦੇ ਪਏ ਆ ਕੀ ਤੇਰੇ ਵਾਸਤੇ ਨਾ ਮੈਂ ਇੱਕ ਚੀਜ਼ ਯਾਰ ਪਸੰਦ ਕੀਤੀ ਜੇ ਤੂੰ ਮੇਰਾ ਸੱਚਾ ਭਰਾ ਹੈ ਨਾ ਤੇ ਮੋੜੀ ਨਾ ਆ ਗਿਫਟ ਮੈਂ ਤੇਰੇ ਲਈ ਪਸੰਦ ਕੀਤਾ ਇਹ ਮੇਰੇ ਕੋਲ ਨਾ ਲਿਆ ਭਾਜੀ ਮੇਰੇ ਕੋਲ ਨਾ ਹੋ ਜਾਣੀ ਮਤਲਬ ਤੂੰ ਭਰਾ ਨਹੀਂ ਹੈਗਾ ਭਾਜੀ ਕੀ ਮਾੜਾ ਜੁੱਤੀ ਨਾ ਮਾੜਾ ਕੁਛ ਵੀ ਨਹੀਂ ਹੈ ਰਾਣੀ ਇਲਿਜ਼ਾਬੈਥ ਦਾ ਰੰਗ ਲੱਗਣ ਡਿਆ ਇਹ ਰੰਗ ਦੇਖ ਰਿਹਾ ਮੈਂ ਜੁੱਤੀ ਦੇਖ ਰਿਹਾ ਦੇਖਣ ਦੇਖਣ ਦਾ ਫਰਕ ਹੈ ਮੈਂ ਕਿਹਾ ਰਾਣੀ ਇਲਿਜ਼ਾਬੈਥ ਦਾ ਰੰਗ ਹੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਗੁਰਦੁਆਰਾ ਤੰਬੂ ਸਾਹਿਬ, ਜਿੱਥੇ ਇੱਧਰ ਲਾਈਕ ਦੇਣਾ, ਜਿੱਥੇ ਗੁਰੂ ਨਾਨਕ ਸਾਹਿਬ ਜਦੋਂ ਸੱਚਾ ਸੌਦਾ ਕਰਕੇ ਆਏ ਸਨ ਉਦੋਂ ਇੱਕ ਰਾਤ ਲਈ ਇੱਥੇ ਰੁਕੇ ਸਨ ਕੁਝ ਸਮੇਂ ਲਈ। ਅਤੇ ਇਹ ਦਰਖਤਾਂ ਦਾ ਤੰਬੂ ਨੁਮਾ ਬਣਿਆ ਹੋਇਆ, ਅੱਜ ਵੀ ਇਹ ਦਰਖਤ ਇੱਥੇ ਸੁਭਾਵਮਾਨ ਹੈ ਜੀ। ਜਿੱਥੇ ਸਤਿਗੁਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕੁਝ ਸਮਾਂ ਬਿਤਾਇਆ ਸੀ। ਹਾਂਜੀ, ਮੁਸਲਮਾਨ ਵੀਰ ਜੋ ਇਸ ਸਥਾਨ ਦੇ ਦਰਸ਼ਨਾਂ ਲਈ ਆਉਂਦੇ ਹਨ, ਉਹ ਆਪਣੇ ਮਨ ਦੇ ਮੁਰਾਦਾਂ ਲਈ ਆਪਣੇ ਧਰਮ ਮੁਤਾਬਕ ਇੱਥੇ ਲੀਰਾਂ ਟਾਕੀਆਂ ਬੰਨ੍ਹਦੇ ਹਨ। ਜਿਨ੍ਹਾਂ ਦੇ ਆਪ ਦਰਸ਼ਨ ਕਰ ਰਹੇ ਹੋ, ਜਦ ਉਹਨਾਂ ਦੀਆਂ ਉਹ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਹਨ, ਤਦ ਉਹ ਆ ਕੇ ਇਹਨਾਂ ਨੂੰ ਖੋਲ੍ਹਦੇ ਹਨ ਅਤੇ ਸ਼ੁਕਰਾਨੇ ਵਜੋਂ ਆਪਣੇ ਧਰਮ ਦੇ ਮੁਤਾਬਕ ਦੁਆ ਕਰਦੇ ਹਨ। ਸੋ ਇਹ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਤੁਹਾਨੂੰ ਇਹ ਧਾਗੇ ਇਹ ਲੀਰਾਂ ਨਜ਼ਰ ਆ ਰਹੀਆਂ ਹਨ, ਇੱਧਰ ਵੀ ਭਾਜੀ ਜੋ ਆਪ ਜੀ ਦੇਖ ਰਹੇ ਹੋ। ਹਾਂ, ਇੱਥੇ ਵੀ ਬਣੀਆਂ ਇੱਥੇ। ਹਾਂ, ਇਹ ਦਰਖਤ ਲਗਭਗ ਇੱਕ ਕਨਾਲ 'ਤੇ ਫੈਲਿਆ ਹੋਇਆ ਦਰਖਤ ਹੈ, ਜਿਹਦੀ ਸ਼ਾਖ ਜ਼ਮੀਨ 'ਤੇ ਵਿੱਚ ਜਾਂਦੀ ਹੈ, ਦੁਬਾਰਾ ਉੱਥੋਂ ਨਹੀਂ ਸ਼ਾਖ ਫੁੱਟ ਪੈਂਦੀ ਹੈ। ਵਾਹਿਗੁਰੂ।